ਆਸਾ ਮਹੱਲਾ ਪਹਿਲਾ ਕਿਆ ਜੰਗਲ ਢੂੰਡੀ ਜਾਏ ਮੈਂ ਘਰ ਬਨ ਹਰੀਆਵਲਾ ਸਚ ਟਕੈ ਕਰਿ ਆਏ ਸ਼ਬਦ ਉਤਾਵਲਾ ਜਹ ਦੇਖਾਂ ਤੈ ਸੋਏ ਅਵਰ ਨਾ ਜਾਣੀਐ ਗੁਰ ਕੀ ਤਾਰ ਕਮਾਏ ਮਹਿਲ ਫਿਸ਼ਾਣੀਐ ਰਹਾਉ ਆਪ ਮਿਲਾਵੇ ਸੱਚ ਤਾਂ ਮਨ ਭਾਵੇਈ ਚੱਲੇ ਸਦਾ ਰਜਾਏ ਅੰਕ ਸਮਾਵੇਈ ਸੱਚਾ ਸਾਹਿ ਮਨ ਵਸੈ ਵਸਿਆ ਮਨ ਸੋਈ ਆਪੇ ਦੇ ਵਡਿਆਈਆਂ ਦੇ ਤੋਟ ਨਾ ਹੋਈ ਅਬੇ ਤਬੇ ਕੀ ਚਾਕਰੀ ਕਿਉਂ ਦਰਗਹਿ ਪਾਵੇ ਪੱਥਰ ਕੀ ਬੇੜੀ ਜੇ ਚੜੈ ਪਰ ਨਾਲ ਬੁੜਾਵੇ ਆਪਣ ਰਾਮਨ ਵੇਚੀਐ ਸਿਰ ਦੀ ਜੈ ਨਾਲੇ ਗੁਰਮੁਖ ਵਸਤ ਪਛਾਣੀਐ ਆਪਣਾ ਘਰ ਫਾਲੇ ਜੰਮਨ ਮਰਨ ਆਕੀਐ ਤਿਨ ਕਰਤੈ ਕੀਆ ਆਪ ਗਵਾਇਆ ਮਰ ਰਹਿ ਫਿਰ ਮਰਨ ਨ ਥੀਆ ਸਾਹੀ ਕਾਰ ਕਮਾਵਣੀ ਤੁਰ ਕੀ ਫੁਰਮਾਈ ਜੇ ਮਨ ਸਤਗੁਰ ਦੇ ਮਿਲੇ ਕਿਨ ਕੀਮਤ ਪਾਈ ਰਤਨਾ ਪਾਰਕ ਸੋਤਣੀ ਤੈਨ ਕੀਮਤ ਪਾਈ ਨਾਨਕ ਸਾਹਿਬ ਮਨ ਵਸੈ ਸੱਚੀ ਵਡਿਆਈ ਆਸਾ ਮਹੱਲਾ ਪਹਿਲਾ ਜਿਨੀ ਨਾਮ ਵਿਸਾਰਿਆ ਦੁਜੈ ਪਰਮ ਪੁਲਾਈ ਮੂਲ ਛੋੜ ਡਾਲੀ ਲੱਗੇ ਕਿਆ ਪਾਵੇਂ ਛਾਈ ਬਿਣ ਨਾਵੇਂ ਕਿਉਂ ਛੂਟੀ ਐ ਜੇ ਜਾਣੈ ਕੋਈ ਗੁਰਮੁਖ ਹੋਏ ਤਾਂ ਛੂਟੀ ਐ ਮਨਮੁਖ ਪਤ ਕੋਈ ਰਹਾਉ ਜਿੰਨੀ ਏਕੋ ਸੇਵਿਆ ਪੂਰੀ ਮਤ ਪਾਈ ਆਜੁ ਗਾ ਨਿਰੰਜਨਾ ਜਨ ਹਰ ਸਰਣਾਈ ਸਾਹਿਬ ਮੇਰਾ ਏਕ ਹੈ ਅਵਰਨੀ ਪਾਈ ਕਿਰਪਾ ਤੇ ਸੁਖ ਪਾਇਆ ਸਾਚੀ ਪਰਥਾਈ ਗੁਰ ਬਿਨ ਕਿਨੇ ਨਾ ਪਾਇਓ ਕੀਤੀ ਕਹਿ ਕਹਾਏ ਆਪ ਦਿਖਾਵੇ ਵਾਟ ਢੀ ਸੱਚੀ ਭਗਤ ਦਿਰੜਾਈ ਮਨ ਮੁਕ ਜੇ ਸਮਝਾਈਐ ਭੇ ਉੱਚੜ ਜਾਏ ਬਿਨ ਹਰ ਨਾਮ ਨਾ ਛੋਟਸੀ ਮਰ ਨਰਕ ਸਮਾਈ ਜਨਮ ਮਰੈ ਪਰਮਾਈਐ ਹਰ ਨਾਮ ਨਾ ਲੇਵੈ ਤਾਂ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੈ ਜਿਹੀ ਸੇਵ ਕਰਾਈਐ ਕਰਨੀ ਪੇਸਾਈ ਆਪ ਕਰੇ ਕਿਸ ਆਖੀਐ ਵੇਖੈ ਵਡਿਆਈ ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ ਨਾਨਕ ਸਿਰ ਦੇ ਛੂਟੀਐ ਦਰਗਹਿ ਪਤ ਪਾਏ ਆਸਾ ਮਹਲਾ ਪਹਿਲਾ ਰੂੜੋ ਠਾਕੁਰ ਮਾਰੋ ਰੂੜੀ ਕੁਰਬਾਨੀ ਵੱਡਾ ਭਾਗ ਸਤ ਗੁਰ ਮਿਲੈ ਪਾਈਐ ਪਦ ਨਿਰਬਾਣੀ ਮੈਂ ਓ ਲੱਗਿਆ ਓ ਲੱਗੀ ਹਮ ਸ਼ੋਰੁ ਥਾਰੇ ਜੋ ਤੂ ਰਾਖੈ ਤਿਉ ਰਹਾ ਮੁਖ ਨਾਮੁ ਮਹਾਰੇ ਰਹਾ ਦਰਸ਼ਨ ਕੀ ਪਿਆਸ ਆਕਣੀ ਪਣ ਮਨ ਪਾਈਐ ਮੇਰੇ ठाकुर ਹੱਥ ਵੜਿਆਈਆਂ ਪਣ ਪਤ ਪਾਈਐ ਸਾਚੋ ਦੂਰ ਨਾ ਜਾਣੀਐ ਅੰਤਰ ਹੈ ਸੋਈ ਜਹ ਦੇਖਾਂ ਤੈਰਾ ਰਹੇ ਕਿਨ ਕੀਮਤ ਹੋਈ ਆਪ ਕਰੇ ਆਪੇ ਹਰੇ ਵੇਖੈ ਵਡਿਆਈ ਗੁਰਮੁਖ ਹੋਏ ਨਿਹਾਲੀ ਹੈ ਇਉਂ ਕੀਮਤ ਪਾਈ ਜੀਵਨ ਧਿਆ ਲਾਹ ਮਿਲੇ ਗੁਰਕਾਰ ਕਮਾਵੇ ਪੂਰਬ ਹੋਇ ਲਿਖਿਆ ਤਾਂ ਸਤਗੁਰ ਪਾਵੇ ਮਨਮੁਖ ਟੋਟਾ ਨਿਤ ਹੈ ਪਰਮੇ ਪਰਮਾਇ ਮਨਮੁਖ ਅੰਨਨਾ ਚੇਤਈ ਕਿਉ ਦਰਸ਼ਨ ਪਾਏ ਤਾਂ ਜਗ ਆਇਆ ਜਾਣੀਐ ਸਾਚੈ ਲਿਵਲਾਏ ਗੁਰ ਭੇਟੇ ਪਾਰਸ ਪਏ ਜੋਤੀ ਜੋਤ ਮਿਲਾਏ ਤਹਨੇ ਸਹ ਰਹਿ ਨਿਰਾਲਮੁ ਘਾਰ ਤੁਰ ਕੀ ਕਰਨੀ ਨਾਨਕ ਨਾਮ ਸੰਤੋਖਿਆ ਰਾਤੇ ਹਰ ਚਰਣੀ ਆਸਾ ਮਹੱਲਾ ਪਹਿਲਾ ਕੇਤਾ ਆਖਣੀ ਆਖੀਐ ਤਾਂ ਕੇ ਅੰਤ ਨਾ ਜਾਣਾ ਮੈਂ ਨੀ ਤਰਿਆ ਤਰ ਏਕ ਤੂੰ ਮੈਂ ਤਾਣ ਸਤਾਣਾ ਨਾਨਕ ਕੀ ਅਰਦਾਸ ਹੈ ਸਤ ਨਾਮ ਸੁਹੇਲਾ ਆਪ ਗਿਆ ਸੋ ਜੀ ਪਈ ਗੁਰ ਸ਼ਬਦੀ ਮੇਲਾ ਰਹਾ ਹਮੈਂ ਗਰਭ ਗਵਾਈਐ ਪਾਈਐ ਵਿਚਾਰ ਸਾਹਿਬ ਸਿਉ ਮਨ ਮੰਨਿਆ ਦੇ ਸਾਚ ਅਧਾਰ ਐਨਸ ਨਾਮ ਸੰਤੋਖਿਆ ਸੇਵਾ ਸੱਚ ਸਾਈ ਤਾ ਕੋ ਬਿਗਨ ਲਾਗਈ ਚਾਲੈ ਹੁਕਮ ਰਜਾਈ ਹੁਕਮ ਰਜਾਈ ਜੋ ਚੱਲੇ ਸੋ ਪਵੈ ਖਜ਼ਾਨੇ ਖੋਟੇ ਟਵਰ ਨਾ ਪਾਇਨੀ ਰਲੇ ਜੂਠਾਨੇ ਨਿਤ ਨਿਤ ਖਰਾ ਸਮਾਲੀਐ ਸਤ ਸੌਦਾ ਪਾਈਐ ਖੋਟੇ ਨਦਰ ਨਾ ਆਵਨੀ ਲੈ ਅਗਨ ਜਲਾਈਐ ਜਿਨੀ ਆਤਮ ਚੀਨਿਆ ਪਰਮਾਤਮ ਸੋਈ ਇਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ ਅੰਮ੍ਰਿਤ ਫਲ ਜਿ ਨਹੀਂ ਚਾਕੇਆ ਸੱਚ ਰਹੇ ਆਗਾਈ ਤਿਨ ਪਰਮਨਾ ਪੇਦ ਹੈ ਹਰ ਰਸਨ ਰਸਾਈ ਹੁਕਮ ਸੰਜੋਗੀ ਆਇਆ ਚਲ ਸਦਾ ਰਜਾਈ ਓ ਗਣਿਆਰੇ ਕੋ ਗੁਣ ਨਾਨਕੈ ਸੱਚ ਮਿਲੈ ਵਡਾਈ ਆਸਾ ਮਹ ਲਾ ਪਹਿਲਾ ਮਨ ਰਤੋ ਹਰਨੈ ਸੱਚ ਵਖਾਣਿਆ ਲੋਕਾਂ ਦਾ ਕਿਆ ਜਾਏ ਜਾਂ ਤੁਧ ਪਾਣਿਆ ਜੋ ਲਗ ਜਿਓ ਪ੍ਰਾਣ ਸੱਚ ਤਿਆਹੀ ਐ ਲਾ ਹਰ ਗੁਣ ਗਾਏ ਮਿਲੈ ਸੁਖ ਪਾਈਐ ਰਹਾਓ ਸੱਚੀ ਤੇਰੀ ਕਾਰ ਦੇ ਦਇਆਲ ਤੂੰ ਹੋ ਜੀਵਾਂ ਤੁੱਦ ਸਲਾਹੇ ਮੈਂ ਠੇਕ ਆਦਾਰ ਤੂੰ ਦਰ ਸੇਵਕ ਦਰਵਾਣ ਦਰਦ ਤੂੰ ਜਾਣੀ ਭਗਤ ਤੇਰੀ ਹੈਰਾਨ ਦਰਦ ਗਵਾਵਹੀ ਦਰਦ ਨਾਮ ਦੂਰ ਗੁਰਮੁਖ ਜਾਣਸੀ ਵੇਲਾ ਸੱਚ ਪਰਵਾਨ ਸ਼ਬਦ ਪਛਾਣਸੀ ਸਤ ਸੰਤੋਖ ਕਰ ਪਾਓ ਤੋਸਾ ਹਰ ਨਾਮ ਸੇ ਮਨੋ ਛੋੜ ਵਿਕਾਰ ਸੱਚਾ ਸੱਚ ਦੇ ਸੱਚੇ ਸੱਚਾ ਨੇਹ ਸੱਚੇ ਲਾਇਆ ਆਪੇ ਕਰੇ ਨਿਆਉ ਜੋ ਤਿਸ ਪਾਇਆ ਸੱਚੇ ਸੱਚੀ ਦਾਤ ਦੇਂ ਦਿਆਲ ਹੈ ਇਸੇ ਵੀ ਦਿਨ ਰਾਤ ਨਾਮ ਅਮੁਲ ਹੈ ਤੂੰ ਉੱਤਮ ਹੋ ਨੀਚ ਸੇਵਕ ਕਾਂਡਿਆ ਨਾਨਕ ਨਦਰ ਕਰੇ ਹੋ ਮਿਲੇ ਸੱਚ ਵਾਂਡਿਆ ਆਸਾ ਮਹੱਲਾ ਪਹਿਲਾ ਆਵਣ ਜਾਣਾ ਕਿਉਂ ਰਹਿ ਕਿਉਂ ਮਿਲਾ ਹੋਈ ਜਨਮ ਮਰਨ ਦਾ ਦੁੱਖਣੋ ਨਿਤ ਸੈਸਾ ਦੋਈ ਬਿਨ ਨਾਮੈ ਕਿਆ ਜੀਵਨ ਫੇਟ ਤ੍ਰਿਗ ਚਤੁਰਾਈ ਸਤ ਗੁਰ ਸਾਧਨਾ ਸੇਵਿਆ ਹਰ ਭਗਤ ਨਾ ਪਾਈ ਰਹਾਉ ਆਵਣ ਜਾਵਣ ਤੋ ਰਹਿ ਪਾਈਐ ਗੁਰਪੂਰਾ RAM ਨਾਮ ਤਨ ਰਾਸ ਦੇ ਬਿਨ ਸਹਿ ਪ੍ਰਮਕੂਰਾ ਸੰਜਨਾ ਕੋ ਮਿਲ ਰਹਿ ਤਨ ਤਨ ਜਸ ਗਾਏ ਆਪੁਰਖੇ ਪਰੰਪਰਾ ਗੁਰਮੁਖ ਕਰ ਪਾਏ ਨਟੁਐ ਸਾੰਗ ਬਣਾਇ ਬਾਜੀ ਸੰਸਾਰਾ ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਰਾ ਹੋ ਮੈਂ ਚੌਪੜ ਖੇਲਣਾ ਝੂਠੇ ਅਹੰਕਾਰਾ ਸਭ ਜਗ ਹਾਰੈ ਸੋ ਜਿਣੈ ਗੁਰ ਸ਼ਬਦ ਵਿਚਾਰਾ ਜੋ ਅੰਦਲੇ ਹੱਤ ਟੋਹਣੀ ਹਰ ਨਾਮ ਹਮਾਰੈ RAM ਨਾਮ ਹਰ ਟਿਕ ਹੈ ਨਿਸਦੋਤ ਸਵਾਰੈ ਜੋ ਤੂੰ ਰਾਖੈ ਤਿਉ ਰਹਾ ਹਰ ਨਾਮ ਅਧਾਰਾ ਅੰਤ ਸੁਖਾਈ ਪਾਇਆ ਜਨਮ ਮੁਕ ਦੁਆਰਾ ਜਨਮ ਮਰਨ ਦੁੱਖ ਮੇਟਿਆ ਜਪਨਾ ਮੁਰਾਰੇ ਨਾਨਕ ਨਾਮ ਨਾ ਵਿਸਰੈ ਪੂਰਾ ਗੁਰ ਤਾਰੇ ਆਸਾ ਮਹਲਾ 3 ਅਸ਼ਟ ਪਦੀਆਂ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਸ਼ਾਸਤ ਬੇਦ ਸਿਮਰਤ ਸਰ ਤੇਰਾ ਸੁਰ ਸ੍ਰੀ ਚਰਨ ਸਮਾਣੀ ਸਾਖਾ ਤੀਨ ਮੂਲ ਮਤਰਾਵੈ ਤੂੰ ਤਾਂ ਸਰਬ ਵਿਡਾਣੀ ਤਾਂ ਕੇ ਚਰਨ ਜਪੈ ਜਨ ਨਾਨਕ ਬੋਲੇ ਅੰਮ੍ਰਿਤ ਬਾਣੀ ਰਾਹ ਤੇਤੀਸ ਕਰੋੜੀ ਦਾਸ ਤੁਮਾਰੇ ਰਿਦ ਸਿਧ ਪ੍ਰਾਨ ਆਧਾਰੀ ਤਾਂ ਕੇ ਰੂਪ ਨ ਜਾਇ ਲਖਣੇ ਕਿਆ ਕਰ ਆਖ ਵਿਚਾਰੀ ਤīn ਗੁਣਾ ਤੇਰੇ ਜੁਗ ਹੀ ਅੰਤਰ ਚਰ ਤੇਰੀ ਅੱਖਾਣੀ ਕਰਮ ਹੋਵੇ ਤਾਂ ਪਰਮ ਪਦ ਪਾਈਐ ਕਥਿਆ ਕਤ ਕਹਾਣੀ ਤੂੰ ਕਰਤਾ ਕੀਆ ਸਭ ਤੇਰਾ ਕਿਆ ਕੋ ਕਰੇ ਪੁਰਾਣੀ ਜਾਂ ਕੋ ਨਦਰ ਕਰੈ ਤੂੰ ਆਪਣੀ ਸਾਈ ਸੱਚ ਸਮਾਣੀ ਨਾਮ ਤੇਰਾ ਸਭ ਕੋਈ ਲੇਤ ਹੈ ਜੇਤੀ ਆਵਣ ਜਾਣੀ ਜਾਂ ਤੁਧ ਭਾਵੇਂ ਤਾ ਗੁਰਮੁਖ ਬੂਝੈ ਹੋਰ ਮਨਮੁਖ ਫਿਰੈ ਇਆਣੀ ਚਾਰੇ ਵੇਦ ਬ੍ਰਹਮੇ ਕੋ ਦिए ਪੜ ਪੜ ਕਰੇ ਵਿਚਾਰੀ ਤਾ ਤਾ ਹੁਕਮ ਨ ਬੂਝੈ ਬਪੜਾ ਨਰਕ ਸੁਰਗ ਅਵਤਾਰੀ ਜੁਗ ਹੈ ਜੁਗ ਹੈ ਕੇ ਰਾਜ ਕੀਏ ਗਾਵੈ ਕਰਿ ਅਵਤਾਰੀ ਤਿਨ ਪੀ ਅੰਤਨ ਪਾਇਆ ਤਾਂ ਕਾ ਕਿਆ ਕਰ ਅੱਖ ਵਿਚਾਰੀ ਤੂੰ ਸੱਚਾ ਤੇਰਾ ਕੀਆ ਸਭ ਸਾਚਾ ਦੇਹ ਤਾ ਸਾਚ ਵਖਾਣੀ ਜਾਂ ਕੋ ਸੱਚ 부ਝਾ ਮੈਂ ਆਪਣਾ ਸਹਿਜੇ ਨਾਮ ਸੁਮਾਣੀ ਆਸਾ ਮਹ ਲਾਤੀ ਜਾ ਸਤਗੁਰ ਹਮਰਾ ਪਰਮ ਗਵਾਇਆ ਹਰ ਨਾਮ ਨਿਰੰજન ਮਨ ਉਸਾਇਆ ਸ਼ਬਦ ਚੀਨ ਸਦਾ ਸੁਖ ਪਾਇਆ ਸੁਣ ਮਨ ਮੇਰੇ ਤਤ ਗਿਆਨ ਦੇਵਣ ਵਾਲਾ ਸਭ ਇਤ ਜਾਣੈ ਗੁਰਮੁਖ ਪਾਇਐ ਨਾਮ ਨਿਦਾਨ ਰਾ ਸਤਗੁਰ ਭੇਟੇ ਕੀ ਵਡਿਆਈ ਜਿਨ ਮਮਤਾ ਅਗੰ ਤ੍ਰਿਸ਼ਨਾ ਬੁਝਾਈ ਸਹਜੇ ਮਾਤਾ ਹਰ ਗੁਣ ਗਾਈ ਵਿਣ ਗੁਰ ਪੂਰੇ ਕੋਈ ਨ ਜਾਣੀ ਮਾਇਆ ਮੋਹ ਤੂਜੈ ਲੋਬਾਣੀ ਗੁਰਮਖ ਨਾ ਮਿਲੇ ਹਰ ਬਾਣੀ ਗੁਰ ਸੇਵਾ ਤਪ ਸਿਰ ਤਪਸਾ ਹਰ ਜੀਉ ਮਨ ਵਸੈ ਸਭ ਦੁੱਖ ਵਿਸਾਰਨ ਹਾਰ ਦਰ ਸਾਚੈ ਦੀ ਸਹਿ ਸਚਿਆਰ ਗੁਰ ਸੇਵਾ ਤੇ ਤਿਰ ਭਵਨ ਸੋਜੀ ਹੋਏ ਆਪ ਛਾਣ ਹਰ ਪਾਵੇ ਸੋਏ ਸਾਚੀ ਬਾਣੀ ਮਹਿਲ ਪ੍ਰਾਪਤ ਹੋਏ ਗੁਰ ਸੇਵਾ ਤੇ ਸਭ ਕੁਲ ਉਦਾਰੇ ਨਿਰਮਲ ਨਾਮ ਰੱਖੇ ਉਰਤਾਰੇ ਸਾਚੀ ਸ਼ੋਭਾ ਸਾਚ ਦੁਆਰੇ ਸੇਵਟ ਭਾਗੇ ਜੇ ਗੁਰ ਸੇਵਾ ਲਾਏ ਅਨੰਦਿਨ ਭਗਤ ਸਤਨਾਮ ਦ੍ਰਿੜਾਈ ਨਾਮੇ ਉਦਰੇ ਕੁੱਲ ਸਭਾਈ ਨਾਨਕ ਸਾਚ ਕਹਿ ਵਿਚਾਰ ਹਰ ਕਾ ਨਾਮ ਰਖੋ ਉਰਤਾਰ ਹਰ ਭਗਤੀ ਰਾਤੇ ਮੋਖ ਦੁਆਰ ਆਸਾ ਮਹਲਾ ਤੀਜਾ ਆਸਾ ਆਸ ਕਰੇ ਸਭ ਕੋਈ ਹੁਕਮੇ ਬੁਝੈ ਨਿਰਾਸਾ ਹੋਈ ਆਸਾ ਵਿੱਚ ਸੁੱਤੇ ਕਈ ਲੋਈ ਸੋ ਜਾਗੈ ਜਾਗਵੈ ਸੋਈ ਸਤਗੁਰ ਨਾਮ 부ਜਾਇਆ ਵਿਣ ਨਾਮੈ ਭੁੱਖ ਨ ਜਾਹੀ ਨਾਮੈ ਤ੍ਰਿਸ਼ਨਾ ਅਗਨ ਬੁਝੈ ਨਾ ਮਿਲੈ ਤਿਸੈ ਰਜਾਈ ਰਹਾਉ ਕਲ ਕੀਰਤ ਸ਼ਬਦ ਪਛਾਨ ਇਹ ਆ ਭਗਤ ਚੁਕੈ ਅਬਮਾਨ ਸਤਗੁਰ ਸੇਵਿਏ ਹੋਵੈ ਪਰਵਾਨ ਜਿਨ ਆਸਾ ਕੀਤੀ ਤਿਸਨੂੰ ਜਾਨ ਤਿਸ ਕਾ ਦੀਜੈ ਜੇ ਸ਼ਬਦ ਸੁਣਾਏ ਕਰ ਕਿਰਪਾ ਨਾ ਮਨ ਵਸਾਏ ਏ ਸਿਰ ਦੇਜੈ ਆਪ ਗਵਾਏ ਹੁਕਮੇ ਬੂਜੇ ਸਦਾ ਸੁਖ ਪਾਏ ਆਪ ਕਰੇ ਤੈ ਆਪ ਕਰਾਏ ਆਪੇ ਗੁਰਮੁਖ ਨਾਮ ਵਸਾਏ ਆਪ ਭੁਲਾਵੇ ਆਪ ਮਾਰਗ ਪਾਏ ਸੱਚਾ ਸ਼ਬਦ ਸੱਚ ਸਮਾਏ ਸੱਚਾ ਸ਼ਬਦ ਸੱਚੀ ਹੈ ਬਾਣੀ ਗੁਰਮੁਖ ਜੁਗ ਜੁਗ ਆਖ ਵਖਾਣੀ ਮਨ ਮੁਕ ਮੋਹ ਪਰਮ ਫੋਲਾਣੀ ਬਿਨ ਨਾਵੇਂ ਸਭ ਫਿਰੈ ਬੋ ਰਾਣੀ ਤੀਨ ਪਵਨ ਮੈਂ ਏਤਾ ਮਾਇਆ ਮੂਰਖ ਪੜ ਪੜ ਦੂਜਾ ਭਾਉ ਦਿਰੜਾਇਆ ਬਹੁ ਕਰਮ ਕਮਾਵੇ ਦੁਖ ਸਭਾਇਆ ਸਤਗੁਰ ਸੇਵ ਸਦਾ ਸੁਖ ਪਾਇਆ ਅੰਮ੍ਰਿਤ ਮੀਠਾ ਸ਼ਬਦ ਵਿਚਾਰ ਅਨੰਦ ਭੋਗੇ ਹੋ ਮੈਂ ਮਾਰ ਸਹਿਜ ਆਨੰਦ ਕਿਰਪਾ ਤਾਰ ਨਾਮ ਰਤੇ ਸਦਾ ਸੱਚ ਪਿਆਰ ਹਰ ਜਪ ਪੜੀਐ ਗੁਰ ਸ਼ਬਦ ਵਿਚਾਰ ਹਰ ਜਪ ਪੜੀਐ ਹੋ ਮੈਂ ਮਾਰ ਹਰ ਜਪੀਐ ਭੈ ਸੱਚ ਪਿਆਰ ਨਾਨਕ ਨਾਮ ਗੁਰਮਤ ਔਰਤਾਰ ਇੱਕ ਓੰਕਾਰ ਸਤਗੁਰ ਪ੍ਰਸਾਦਿ ਰਾਗਾ ਸਾ ਮਹਲਾ 3 ਅਸ਼ਟਪਦੀਆਂ ਘਰ 8ਵਾਂ ਕਾਫੀ ਗੁਰ ਤੇ ਸ਼ਾਂਤ ਉਪਜੈ ਜਿਨ ਕ੍ਰਿਸ਼ਨ ਅਗਨ ਬੁਝਾਈ ਗੁਰ ਤੇ ਨਾਮ ਪਾਈਐ ਵੱਡੀ ਵਡਿਆਈ ਇਕੋ ਨਾਮ ਚੇਤ ਮੇਰ ਪਾਈ ਜਗ ਜਲੰਦਾ ਦੇਖੈ ਪਜ ਪੈ ਸ਼ਰਨਾਈ ਰਹਾ ਗੁਰ ਤੇ ਗਿਆਨ ਉਪਜੈ ਮਹ ਤਤ ਵਿਚਾਰਾ ਗੁਰ ਤੇ ਕਰਦਰ ਪਾਇਆ ਭਗਤੀ ਪਰੇ ਪੰਡਾਰਾ ਗੁਰਮੁਖ ਨਾਮ ਤੇ ਆਈਐ 부ਜੈ ਵਿਚਾਰਾ ਗੁਰਮੁਖ ਭਗਤ ਸਲਾਹ ਹੈ ਅੰਤਰ ਸ਼ਬਦ ਅਪਾਰਾ ਗੁਰਮੁਖ ਸੂਖ ਊਪਜੈ ਦੁਖ ਕਦੇ ਨਾ ਹੋਈ ਗੁਰਮੁਖ ਹੋ ਮੈਂ ਮਾਰੀਐ ਮਨ ਨਿਰਮਲ ਹੋਈ ਸਤਗੁਰ ਮਿਲੇ ਆਪ ਗਿਆ ਤਿਰ ਪਵਨ ਸੋ ਜੀ ਪਾਈ ਨਿਰਮਲ ਜੋਤ ਫਸਰ ਰਹੀ ਜੋਤੀ ਜੋਤ ਮਿਲਾਈ ਪੂਰਾ ਗੁਰ ਸਮਝਾਇਆ ਮਤ ਉਤਮ ਹੋਈ ਅੰਤਰ ਸੀਤਲ ਸ਼ਾਂਤ ਹੋਏ ਨਾਮੇ ਸੁਖ ਹੋਈ ਪੂਰਾ ਸਤਗੁਰਤਾ ਮਿਲੈ ਜਹਾਂ ਨਦਰ ਕਰੇ ਕਲਵਿਕ ਪਾਪ ਸਭ ਕਟਿਏ ਫਿਰ ਦੁੱਖ ਬਿਗਨ ਨਾ ਹੋਈ ਆਪਣੇ ਹੱਥ ਵਢਿਆਈਆਂ ਦੇ ਨਾਮ ਲਾਏ ਨਾਨਕ ਨਾਮ ਨਿਦਾਨ ਮਨ ਵਸਿਆ ਵਡਿਆਈ ਪਾਈ ਆਸਾ ਮਹੱਲਾ ਤੀ ਜਾ ਸੁਣ ਮਨ ਮਨ ਵਸਾਏ ਤੂੰ ਆਪੇ ਆਏ ਮਿਲੈ ਮੇਰੇ ਭਾਈ ਅੰਨ ਸੱਚੀ ਭਗਤ ਕਾਰ ਸੱਚੈ ਚਿਤ ਲਾਈ ਏਕੋ ਨਾਮ ਤੇ ਆਏ ਤੂੰ ਸੁਖ ਪਾਵੇਂ ਮੇਰੇ ਪਾਈ ਹੋ ਮੈਂ ਦੁਜਾ ਦੂਰ ਕਰ ਵੱਟੀ ਵਢਿਆਈ ਰਾਵ ਇਸ ਭਗਤੀ ਨੋ ਸੁਰ ਨਰਮਨ ਜਨ ਲੋਚ ਦੇ ਬਿਨ ਸਤ ਗੁਰ ਪਾਈ ਨ ਜਾਏ ਪੰਡਤ ਪੜ ਦੇ ਜੋਤ ਕੀ ਤਿਨ ਬੂਝ ਨ ਪਾਏ ਆਪੈ ਤੈ ਸਭ ਰਖਿਓ ਕਿਛ ਕਹਿਣ ਨ ਜਾਇ ਆਪੇ ਦੇ ਸੋ ਪਾਈਐ ਗੁਰਬੂਜ ਬੁਝਾਈ ਜੀ ਜੰਤ ਸਭ ਤੇ ਸਦੇ ਸਭਨਾ ਕਾ ਸੋਈ ਮੰਦਾ ਕਿਸ ਨੂੰ ਆਖੀਐ ਜੇ ਦੂਜਾ ਕੋਈ ਇੱਕੋ ਹੁਕਮ ਵਰਤਦਾ ਏਕਾ ਸਰਕਾਰ ਆਪਵਾਲੀ ਦਿੱਤੀਆਂ ਅੰਤਰ ਲੋਭ ਵਿਕਾਰਾ ਇਕ ਆਪੇ ਗੁਰਮਤਿ ਕੀਤੀਆਂ ਨੂਝਨ ਵਿਚਾਰਾ ਭਗਤ ਪਿਉਨਾਂ ਨੂੰ ਬਖਸ਼ਿਅਨ ਅੰਤਰਪੰਡਾਰਾ ਗਿਆਨੀਆਂ ਨੂੰ ਸਭ ਸੱਚ ਹੈ ਸੱਚ ਸੋਜੀ ਹੋਈ ਓਏ ਭੁਲਾਏ ਕਿਸੇ ਦੇ ਨਾਮ ਭੁੱਲਣੀ ਸੱਚ ਜਾਣਨ ਸੋਈ ਕਰਮੈ ਪੰਚ ਵਰਤ ਦੇ ਪੰਚੇ ਵਿਚਾਰੀ ਨਾਨਕ ਬਿਨ ਸਤਗੁਰ ਵਸਨਾ ਆਵਨੀ ਨਾਮ ਹੋ ਮੈਂ ਮਾਰੀ ਆਸਾ ਮਹ ਲਾਤੀ ਜਾ ਕਰ ਅੰਦਰ ਸਭ ਵਥ ਹੈ ਬਾਹਰ ਕਿਛ ਨਹੀਂ ਗੁਰ ਪ੍ਰਸਾਦਿ ਪਾਈਐ ਅੰਤਰ ਕਪਟ ਖੁਲਾਹੀ ਸਤ ਗੁਰ ਤੇ ਹਰ ਪਾਈਐ ਪਾਈ ਅੰਤਰਨਾਮ ਨਿਦਾਨ ਹੈ ਪੂਰੇ ਸਤਗੁਰ ਦੀ ਆਦਿਖਾਈ ਰਹਾਉ ਹਰ ਕਾ ਗਾਹਕ ਹੋਵੇ ਸੋ ਲਏ ਪਾਏ ਰਤਨ ਵਿਚਾਰਾ ਅੰਦਰ ਖੋਲੇ ਦਿਵ ਦਿਸ਼ਟ ਦੇਖੇ ਮੁਕਤ ਭੰਡਾਰਾ ਅੰਦਰ ਮਹਿਲ ਅਨੇਕ ਹੈ ਜੀਉ ਕਰੇ ਵਸੇਰਾ ਮਨ ਚਿੰਦਿਆ ਫਲ ਪਾਏ ਸੀ ਫਿਰ ਹੋਏ ਨਾ ਫੇਰਾ ਪਾਰਖੀਆਂ ਵਤ ਸਮਾਲ ਲਈ ਗੁਰ ਸੋਜੀ ਹੋਈ ਨਾਮ ਪਦਾਰਥ ਮੁੱਲ ਸਾ ਗੁਰਮੁਖ ਪਾਵੇ ਕੋਈ ਬਾਹਰ ਭਾਲੇ ਸੋ ਘਿਆ ਲਹਿ ਵਤ ਕਰੇ ਇੰਦਰ ਪਾਈ ਪਰਮੇ ਪੂਲਾ ਸਭ ਜਗ ਫਿਰੈ ਮਨਮੁਖ ਪਤ ਗਵਾਈ कार दार छोडे आपने पर झूठा जाई चोरै वगू पकड़िए बिना नावै चोटा खाई जिन्नी कर जाता है आपना से सुखिए पाई अंतर ब्रह्म पछाण गुरकी वड्याई आपे दान करे किस आखिए ਆਪੇ ਦੇਹ 부ਝਾਈ ਨਾਨਕ ਨਾਮ ਧਿਆਏ ਤੂੰ ਦਰ ਸੱਚੇ ਸ਼ੋਭਾ ਪਾਈ ਆਸਾ ਮਹਲਾ ਤੀਜਾ ਆਪੇ ਆਪਛਾਣਿਆ ਸਾਧ ਮਿੱਠਾ ਪਾਈ ਹਰ ਰਸ ਜਾਕੇ ਮੁਕਤ ਪਏ ਜਿੰਨਾ ਸਾਚੋ ਪਾਈ ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨਵਾਸਾ ਗੁਰਮਤੀ ਸਲਾਹੀਐ ਵਿਖਿਆ ਮਾਹੀ ਉਦਾਸਾ ਰਹਾਉ ਬਿਨ ਸ਼ਬਦੈ ਆਪਨ ਜਪਈ ਸਭ ਅੰਦੀਪਾਈ ਗੁਰਮਤੀ ਕਟ ਚਾਨਣਾ ਨਾਮ ਅੰਤ ਸਖਾਈ ਨਾ ਮੇ ਨਾਮ ਵਰਤ ਦੇ ਨਾਮੇ ਵਰਤਾਰਾ ਅੰਤਰ ਨਾਮ ਮੁਖ ਨਾਮ ਹੈ ਨਾਮੇ ਸ਼ਬਦ ਵਿਚਾਰਾ ਨਾਮ ਸੁਣੀਐ ਨਾਮ ਮੰਨੀਐ ਨਾਮੇ ਵਡਿਆਈ ਨਾਮ ਸਲਾਏ ਸਦਾ ਸਦਾ ਨਾਮੇ ਮਹਿਲ ਪਾਈ ਨਾਮੇ ਹੀ ਕਟ ਚਾਨਣਾ ਨਾਮੇ ਸ਼ੋਭਾ ਪਾਈ ਨਾਮੇ ਸੁਖ ਉਪਜੈ ਨਾਮੇ ਸਰਨਾਈ ਬਿਨ ਨਾਮ ਕੋਈ ਨਾ ਮੰਨੀਐ ਮਨ ਮੁਕਤ ਗਵਾਈ ਜੰਪੁਰ ਬਾਦੀ ਮਾਰੀਏ ਬਿਰਥਾ ਜਨਮ ਗਵਾਈ ਨਾਮ ਕੀ ਸਭ ਸੇਵਾ ਕਰੈ ਗੁਰਮੁਖ ਨਾਮ 부ਝਾਈ ਨਾਮ ਹੀ ਨੰ ਮੰਨੀਐ ਨਾਮੇ ਵਡਿਆਈ ਜਿਸਨੋ ਦੇਵੈ ਤਿਸਮੈ ਲੈ ਗੁਰਮਤੀ ਨਾਮ 부ਝਾਈ ਨਾਨਕ ਸਭ ਕਿਸ ਨਾਮਹਿ ਕੈ ਵਸ ਹੈ ਪੁਰਾ ਪਾਗ ਕੋ ਪਾਈ ਆਸਾ ਮਹਲਾ ਤੀਜਾ ਦੋਹag ਨੀ ਮਹਿਲ ਨਾ ਪਾਈਨੀ ਨਾ ਜਾਣਨ ਪਿਰ ਕਾ ਸਵਾ ਫਿੱਕਾ ਬੋਲੈ ਨਾਨਮੈ ਦੂਜਾ ਪਉ ਸੁਆਉ ਏਹ ਮਨੁਆ ਕਿਉ ਕਰ ਵਸ ਆਵੈ ਗੁਰ ਪ੍ਰਸਾਦਿ ਠਾਕਿਐ ਗਿਆਨ ਮਤੀ ਘਰ ਆਵੈ ਰਾਉ ਸੁਹਾਗਣੀ ਆਪ ਸਵਾਰਿ ਹੋਣ ਲਾਏ ਪ੍ਰੀਮ ਪਿਆਰ ਸਤਗੁਰ ਕੈ ਪਾਣੈ ਚਲਦੀਆਂ ਨਾਮੇ ਸੈ ਸ਼ਿੰਗਾਰ ਸਦਾ ਰਾਵੈ ਪਰ ਆਪਣਾ ਸੱਚੀ ਸੇ ਸੁਭਾਏ ਫਿਰ ਕਹਿ ਪ੍ਰੇਮ 모ਹੀਆ ਮਿਲ ਪ੍ਰੀਤਮ ਸੁਖ ਪਾਏ ਗਿਆਨ ਅਪਾਰ ਸ਼ਿੰਗਾਰ ਹੈ ਸੋ ਬਾਵੰਤੀ ਨਾਰ ਸਤ ਸਬrai ਸੁੰਦਰੀ ਫਿਰ ਕਹਿ ਪਿਆਰ ਸੁਹਾਗਣੀ ਵਿੱਚ ਰੰਗ ਰੱਖਿਓ ਸੱਚਾ ਅਲਕ ਅਪਾਰ ਸਤ ਗੁਰ ਸੇਵਣ ਆਪਣਾ ਸੱਚਾ ਭਾਇ ਪਿਆਰ ਸੁਹਾਗਣੀ ਸ਼ਿੰਗਾਰ ਪਣਾਇਆ ਗੁਣ ਕਾ ਗਲਹਾਰ ਪ੍ਰੇਮ ਪਿਰਮਲ ਤਨ ਲਾਵਣਾ ਅੰਤਰ ਰਤਨ ਵਿਚਾਰ ਭਗਤ ਰਤੇ ਸੇ ਊਤਮਾ ਜਤ ਪਤ ਸ਼ਬਦੇ ਹੋਏ ਮਿਨ ਨਾਮੈ ਸਭ ਨੀਚ ਜਾਤ ਹੈ ਵਿਸਟਾ ਕਾ ਕੀੜਾ ਹੋਏ ਹਉ ਓ ਕਰਦੀ ਸਾਥ ਫਿਰੈ ਮੇਨਿ ਸ਼ਬਦ ਹੈ ਹੋ ਨਾ ਜਾਏ ਨਾਨਕ ਨਾਮ ਰਤੇ ਤਿਨ ਹੋਮੇ ਗਈ ਸਚੈ ਰਹੈ ਸਮਾਈ ਆਸਾ ਮਹਲਾਤੀ ਜਾ ਸਚਰਤੇ ਸੇ ਨਿਰਮਲੇ ਸਦਾ ਸੱਚੀ ਸੋਏ ਐਥੈ ਘਰ ਘਰ ਜਾਪਦੇ ਆਗੇ ਜੁਗ ਜੁਗ ਪ੍ਰਗਟ ਹੋਏ ਏ ਮਨ ਰੂੜੇ ਰੰਗੁਲੇ ਤੂੰ ਸੱਚਾ ਰੰਗ ਚੜਾਈ ਰੂੜੀ ਬਾਣੀ ਜੇ ਰਪੈ ਨਾ ਇਹ ਰੰਗ ਲਹੇ ਨਾ ਜਾਏ ਰਹਾ ਹਮ ਨੀਚ ਮੈਲੇ ਆਤਿ ਬਮਾਨੀ ਦੋਜੈ ਪਾਏ ਵਿਕਾਰ ਗੁਰਪਾਰਸ ਮਿਲੇ ਕੰਚਨ ਹੋਏ ਨਿਰਮਲ ਜੋਤ ਅਪਾਰ ਬਿਨ ਗੁਰ ਕੋਈ ਨਾ ਰੰਗੀ ਹੈ ਗੁਰ ਮਿਲੇ ਰੰਗ ਚੜਾਓ ਗੁਰ ਕੈ ਪੈ ਪਾਇ ਜੋਰ ਤੇ ਸਿਫਤੀ ਸੱਚ ਸਮਾਓ ਪੈ ਬਿਨ ਲਾਗਨ ਲੱਗ ਗਈ ਨਾ ਮਨ ਨਿਰਮਲ ਹੋਏ ਬਿਨ ਪੈ ਕਰਮ ਕਮਾਵਣੇ ਝੂਠੇ ਠਾਉ ਨ ਕੋਏ ਜਿਸਨੂੰ ਆਪੇ ਰੰਗੇ ਸੁਰਪਸਿ ਸਤ ਸੰਗਤ ਮਿਲਾਏ ਪੂਰੇ ਗੁਰ ਤੇ ਸਤ ਸੰਗਤ ਊਪਜੈ ਸਹਜੇ ਸੱਚ ਸੁਭਾਈ ਬਿਨ ਸੰਗਤੀ ਸਭ ਐਸੇ ਰਹਿ ਜੈਸੇ ਪਸ ਢੋਰ ਜਿਨ ਕੀਤੇ तिसੇ ਨਾ ਜਾਣਨੀ ਬਿਨ ਨਾਮੈ ਸਭ ਚੋਰ ਇਕ ਗੁਣ ਵਿਹਾਜੈ ਔ ਗਣ ਵਿਕਣੈ ਗੁਰ ਕੈ ਸਹਜ ਸੁਭਾਈ ਗੁਰ ਸੇਵਾ ਤੇ ਨਾਉ ਪਾਇਆ ਉੱਠਾਇੰਦਰਾਈ ਸਭਨਾ ਕਾ ਦਾਤਾ ਏਕ ਹੈ ਸਿਰ ਤੰਦ ਲਾਏ ਨਾਨਕ ਨਾਮੇ ਲਾਇ ਸਵਾਰਿ ਅਨ ਸ਼ਬਦ ਲੈ ਮਿਲਾਏ ਆਸਾਂ ਲਾਤੀ ਜਾ ਸਭ ਨਾਮੈ ਨੂੰ ਲੋਚਦੀ ਜਿਸ ਕਿਰਪਾ ਕਰੇ ਸੋ ਪਾਈ ਬਿਨ ਨਾਮੇ ਸਭ ਦੁੱਖ ਹੈ ਸੁਖ ਤਿਸ ਜਿਸ ਮਨ ਵਸਾਈ ਤੂੰ ਬੇਅੰਤ ਦਿਆਲ ਹੈ ਤੇਰੀ ਸ਼ਰਨਾਈ ਗੁਰਪੂਰੇ ਤੇ ਪਾਈ ਹੈ ਨਾਮੇ ਵਡਿਆਈ ਰਹਾਉ ਅੰਤਰ ਬਾਹਰ ਏਕ ਹੈ ਬਹੁ ਬਿਦ ਸ੍ਰਿਸ਼ਟ ਉਪਾਈ ਹੁਕਮੇ ਕਰਾਇਂਦਾ ਦੂਜਾ ਕਿਸ ਕਹੀਐ ਪਾਈ ਬੁਝਣਾ ਅਬ ਬੁਝਣਾ ਤੁਧ ਕਿਆ ਏ ਤੇਰੀ ਸਿਰਕਾਰ ਇੱਕ ਨਾਮ ਬਖਸ਼ੇ ਮਿਲੈ ਇੱਕ ਦਰਗਹਿ ਮਾਰ ਕਢੇ ਕੁੜਿਆਰ ਇੱਕ ਧੁਰ ਪਵਿੱਤ ਪਾਵਨ ਹੈ ਤੁਧ ਨਾਮੇ ਲਾਈ ਗੁਰ ਸੇਵਾ ਤੇ ਸੁਖ ਉਪਜੈ ਸੱਚੇ ਸ਼ਬਦ ਉਜਾਈ ਇਕ ਕੁਚਲ ਕੁਚੀਲ ਵਿਖਲੀ ਪਤੇ ਨਾਮ ਆਪ ਖੁਆਈ ਨਾ ਉਨ ਸਿੱਧ ਨਾ ਬੁੱਧ ਹੈ ਨਾ ਸੰਜਮੀ ਫਿਰੇ ਉਤਵਤਾਈ ਨਦਰ ਕਰੇ ਜਿਸ ਆਪਣੀ ਤਿਸਨੋ ਭਾਵਨੀ ਲਾਹੇ ਸਤ ਸੰਤੋਖ ਏ ਸੰਜਮੀ ਮਨ ਨਿਰਮਲ ਸ਼ਬਦ ਸੁਣਾਈ ਲੇਖਾ ਪੜਨਾ ਪਹੁੰਚੀਐ ਕਥ ਕਹਿਣਾ ਅੰਤ ਨ ਪਾਈ ਗੁਰ ਤੇ ਕੀਮਤ ਪਾਈਐ ਸੱਚ ਸ਼ਬਦ ਸੋ ਜੀ ਪਾਈ ਈ ਮਨ ਦੇਹੀ ਸੋਧ ਤੂੰ ਗੁਰ ਸ਼ਬਦ ਵਿਚਾਰ ਨਾਨਕ ਇਸ ਦੇਹੀ ਵਿੱਚ ਨਾਮ ਨਿਦਾਨ ਹੈ ਪਾਈਐ ਗੁਰ ਕਹਿ ਤੇ ਅਪਾਰ ਆਸਾ ਮਹ ਲਾਤੀ ਜਾ ਸਚ ਰਤਿਆ ਸੋਹਾਗਣੀ ਜਿਨਾਂ ਗੁਰ ਕੈ ਸ਼ਬਦ ਸਿੰਗਾਰ ਕਰ ਹੀ ਸੋ ਫਿਰ ਪਾਇਆ ਸਚੈ ਸ਼ਬਦ ਵਿਚਾਰ ਅਵਗਣ ਗੁਣੀ ਬਖਸ਼ਾਇਆ ਹਰ ਸੋ ਲਿਵਲਾਈ ਹਰ ਵਰ ਪਾਇਆ ਕਾਮਣੀ ਗੁਰ ਮੇਲ ਮਿਲਾਈ ਰਹਾਉ ਇਕ ਪੈਰ ਹਦੂਰ ਨਾ ਜਾਣਨੀ ਦੁਜੈ ਪਰਮ ਪੁਲਾਇ ਕਿਉ ਪਾਇਉਂ ਡੋਹਾ ਗਣੀ ਦੁਖੀ ਰਹਿਣ ਵਿਹਾਰ ਜਿਨ ਕੈ ਮਨ ਸੱਚ ਵਸਿਆ ਸੱਚੀ ਕਾਤਮਾਏ ਅੰਦਨ ਸਿਮੈ ਸਹਿਜਿ ਸਿਉ ਸਚੇ ਮਾਇ ਸੁਮਾਇ ਦੋਹਾ ਗਣੀ ਪਰਮ ਪੁਲਾਇ ਆ ਕੋੜ ਬੋਲ ਬਿਖਾਈ ਫਿਰ ਨਾ ਜਾਣਣ ਆਪਣਾ ਸੁੰਜੀ ਸੇਜ ਦੁੱਖ ਪਾਹੀ ਸੱਚਾ ਸਾਹਿਬ ਏਕ ਹੈ ਮਤ ਮਨ ਪਰਮ ਪੁਲਾਹੀ ਗੁਰਪੂਤ ਸੇਵਾ ਕਰੇ ਸਤ ਨਿਰਮਲ ਮਨ ਵਸਾਈ ਸੋਹਾਗਣੀ ਸਦਾ ਪਿਰ ਪਾਇਆ ਹਮੇ ਆਪ ਗਵਾਇ ਪਿਰ ਸੇਤੀ ਅਨ ਦਿਨ ਗੈ ਰਹੇ ਸੱਚੀ ਸੇਜ ਸੁਖ ਪਾਏ ਮੇਰੀ ਮੇਰੀ ਕਰ ਗਏ ਪੱਲੇ ਕਿਛ ਨਾ ਪਾਏ ਮਹਿਲ ਨਾ ਹੀ ਡੂ ਗਗਨੀ ਅੰਤ ਗਈ ਪਛਤਾਏ ਸੋ ਫਿਰ ਮੇਰਾ ਏਕ ਹੈ ਏਕ ਸੁਣ ਲਿਵ ਲਾਏ ਨਾਨਕ ਜੇ ਸੁਖ ਲੋੜੈ ਕਾਮਣੀ ਹਰ ਕਾ ਨਾਮ ਮਨ ਵਸਾਈ ਆਸਾ ਮਹ ਲਾਤੀ ਜਾ ਅੰਮ੍ਰਿਤ ਜਿ ਨਾ ਚਖਾਇਓ ਰਸ ਆਇਆ ਸਹਿਤ ਸੁਭਾਈ ਸੱਚਾ ਵੇ ਪਰਵਾਹੈ ਤਿਸਨੋ ਤਿਲ ਨਾ ਤਮਾਈ ਅੰਮ੍ਰਿਤ ਸੱਚਾ ਵਰਸਦਾ ਗੁਰਮੁਖ ਮੁਖ ਪਾਈ ਮਨ ਸਦਾ ਹਰੀ ਆਵਲਾ ਸਹਿਜ ਹਰ ਗੁਣ ਗਾਏ ਰਹਾਉ ਮਨ ਮੁਖ ਸਦਾ ਦੁਹਾ ਗਣੀ ਦਰਖੜੀਆਂ ਮਿਲ ਲਾਈ ਜਿਨਾਂ ਫਿਰ ਕਾ ਸਵਾਦ ਨ ਆਇਓ ਜੋ ਤੁਰ ਲਿਖਿਆ ਸੋ ਕਮਾਹਿ ਗੁਰਮੁਖ ਬੀਜੇ ਸੱਚ ਜਮੈ ਸੱਚ ਨਾਮ ਵਾਪਾਰ ਜੋ ਇਤਲਾ ਹੈ ਲਾਇਨ ਭਗਤੀ ਦੇ ਪੰਡਾਰ ਗੁਰਮੁਖ ਸਦਾ ਸੁਹਾਗਣੀ ਪੈ ਭਗਤ ਸਿੰਘਾਰ ਅੰਨ ਦਿਨ ਰਾਮੈ ਪਿਰ ਆਪਣਾ ਸੱਚ ਰਖੈ ਉਰਤਾਰ ਜਿੰਨਾ ਪਿਰ ਰਾਵੈ ਆਪਣਾ ਤਿੰਨਾ ਬਿਟੂ ਬਲ ਜਾਓ ਸਦਾ ਪਿਰ ਕੈ ਸੰਗ ਰਹੈ ਵਿਚੋਂ ਆਪ ਗਵਾਈ ਤਨ ਮਨ ਸੀਤਲ ਮੁਖ ਊਜਲੇ ਪਿਰ ਕਹਿ ਪਾਏ ਪਿਆਰ ਸੇ ਸੁਖਾਲੀ ਪਿਰ ਰਵੇ ਹੋਮੇ ਕ੍ਰਿਸ਼ਨ ਮਾਰ ਕਰ ਕਿਰਪਾ ਕਰਿਆ ਗੁਰ ਕਹਿ ਤੇ ਅਪਾ ਵਰਪਾਇ ਸੁਹਾਗਨੀ ਕੇਵਲ ਏਕ ਮੂਰਾਰ ਸਭੇ ਗੁਨੇ ਬਖਸ਼ਾਏ ਲਿਓਨੇ ਮਿਲ ਮਿਲਣ ਹਾਰ ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ ਆਸਾ ਮਹ ਲਾਤੀ ਜਾ ਸਤ ਗੁਰ ਤੇ ਗੁਣ ਊਪਜੈ ਜਾਪ ਪਰ ਮੇਲੇ ਸੋਏ ਸਹਿਜੇ ਨਾਮ ਤੇ ਆਈਐ ਗਿਆਨ ਪ੍ਰਗਟ ਹੋਏ ਏ ਮਨ ਮਤ ਜਾਣੈ ਹਰ ਦੂਰ ਹੈ ਸਦਾ ਵੇਖ ਦੂਰ ਸਤ ਸੁਣਦਾ ਸਤ ਵੇਖਦਾ ਸ਼ਬਦ ਅਪਰਪੂਰਹਾਉ ਗੁਰਮੁਖ ਆਪਛਾਣਿਆ ਤਿਨੀ ਇਕ ਮਨ ਧਿਆਇਆ ਸਦਾ ਰਵੇਂ ਪਰ ਆਪਣਾ ਸਚੇ ਨਾਮ ਸੁਖ ਪਾਇਆ ਏ ਮਨ ਤੇਰਾ ਕੋ ਨਹੀਂ ਕਰ ਵੇਖ ਸ਼ਬਦ ਵਿਚਾਰ ਹਰ ਸਰਨਾਈ ਪਜਪੋ ਪਾਏ ਮੁਖ ਦੁਆਰ ਸ਼ਬਦ ਸੁਣੀਐ ਸ਼ਬਦ ਪੂਜੀਐ ਸੱਚ ਰਹੇ ਨਿਵਲਾਈ ਸ਼ਬਦੇ ਹੋਮੈ ਮਾਰੀਐ ਸਚੈ ਮਹਿਲ ਸੁਖ ਪਾਈ ਇਸ ਯੁਗ ਮੇ ਸ਼ੋਬਾ ਨਾਮ ਕੀ ਵਿਣ ਨਾਮ ਸ਼ੋਬਨਾ ਹੋਏ ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਨਦੀ ਬਿਲਮ ਨਾ ਹੋਏ ਜਿਨਨੀ ਨਾਮ ਵਿਸਾਰਿਆ ਸੇ ਮੂਹੇ ਮਰ ਜਾਏ ਹਰ ਸਦਨਾ ਆਇਓ ਬਿਸਤਾ ਮੈਂ ਸਮਾਹੇ ਇਕ ਆਪੇ ਬਖਸ਼ ਮਿਲਾਇ ਅੰਨ ਦਿਨ ਨਾਮੇ ਲਾਏ ਸੱਚ ਕਮਾਵੇਂ ਸੱਚ ਰਹੇ ਸੱਚੇ ਸੱਚ ਸਮਾਏ ਬਿਨ ਸ਼ਬਦ ਹੈ ਸੁਣੀਏ ਨਾ ਦੇਖੀਏ ਜਗ ਬੋਲਾ ਅੰਨਾ ਪਰਮਾਏ ਬਿਨ ਨਾਮੈ ਦੁੱਖ ਪਾਏ ਸੀ ਨਾਮ ਲੈ ਤੇ ਸਹ ਰਜਾਈ ਜਿਨ ਬਾਣੀ ਸੋਚ ਤਲਾਇਆ ਸੇ ਜਨ ਨਿਰਮਲ ਪਰਵਾਨ ਨਾਨਕ ਨਾਮ ਤਿਨਾਂ ਕਦੇ ਨਾ ਵਿਸਰੇ ਸੇ ਦਰ ਸੱਚੇ ਜਾਣ ਆਸਾ ਮਹੱਲਾ ਤੀਜਾ ਸ਼ਬਦੋ ਹੀ ਭਗਤ ਜਾਪ ਦੇ ਜਿਨ ਕੀ ਬਾਣੀ ਸੱਚੀ ਹੋਏ ਵਿੱਚੋਂ ਆਪ ਗਿਆ ਨਾਉ ਮੰਨਿਆ ਸਤ ਮਿਲਾਵਾ ਹੋਏ ਹਰ ਹਰ ਨਾਮ ਜਨ ਕੀ ਪਤ ਹੋਏ ਸਫਲ ਤਿਨਾਂ ਕਾ ਜਨਮ ਹੈ ਤਿਨ ਮਾਨੈ ਸਭ ਕੋਈ ਰਹਾਉ ਹੋਵੇਂ ਮੇਰਾ ਜਾਤ ਹੈ ਅਤ ਕ੍ਰੋਧ ਅਬਮਾਨ ਸ਼ਬਦ ਮਰੈ ਤਾਂ ਜਾਤ ਜਾਏ ਜੋਤੀ ਜੋਤ ਮਿਲੇ ਭਗਵਾਨ ਪੂਰਾ ਸਤਗੁਰ ਪੇਟਿਆ ਸਫਲ ਜਨਮ ਹਮਾਰਾ ਨਾਮ ਨਵੇਂ ਨਿਦ ਪਾਇਆ ਪਰੇ ਅਖੋਟ ਪੰਡਾਰਾ ਆਵੇਂ ਇਸ ਰਾਸੀ ਕੇ ਵਪਾਰੀਏ ਜਿਨ੍ਹਾਂ ਨਾਮ ਪਿਆਰਾ ਗੁਰਮੁਖ ਹੋਵੇ ਸੋ ਧਨ ਪਾਏ ਤਿਨ ਅੰਤਰ ਸ਼ਬਦ ਵਿਚਾਰਾ ਭਗਤੀ ਸਾਰ ਨਾ ਜਾਣਨੀ ਮਨਮੁਖ ਅੰਕਾਰੀ ਤੁਰੂ ਆਪ ਕੋ ਆਇਨ ਜੋ ਹੈ ਬਾਜੀ ਹਾਰੀ ਬਿਨ ਪਿਆਰੈ ਭਗਤ ਨਾ ਹੋਈ ਨਾ ਸੁਖ ਹੋਏ ਸਰੀਰ ਪ੍ਰੇਮ ਪਦਾਰਥ ਪਾਈਐ ਗੁਰ ਭਗਤੀ ਮਨ ਧੀਰੈ ਜਿਸਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ ਹਿਰਦੈ ਕੋ ਨਾਮ ਵਸੈ ਹੋ ਮੈਂ ਦੁਬਤਾ ਮਾਰ ਭਗਤਾਂ ਕੀ ਜਤਪਤ ਇੱਕੋ ਨਾਮ ਹੈ ਆਪੇ ਲੈ ਸਵਾਰ ਸਦਾ ਸ਼ਰਨਾਈ ਤਿਸ ਕੀ ਜਿਉ ਭਾਵੈ ਤਿਉ ਕਾਰਜ ਸਾਰ ਭਗਤ ਨਿਰਾਲੀ ਅੱਲਾ ਦੀ ਜਾਪੈ ਗੁਰ ਵਿਚਾਰ ਨਾਨਕ ਨਾਮ ਸਿਰਦੈ ਵਸੈ ਪੈ ਭਗਤੀ ਨਾਮ ਸਵਾਰ